ਅਲਫਾ ਅਕਸਨਾ ਕੋ ਦਤਾਈ ਜਿਸ ਨੂੰ ਪੀਰ ਫਕੀਰ ਤੇ ਆਉਂਦੇ ਨੇ ਲੋਕ ਹਲਮ ਤੇ ਜਿਮੀ ਅਸਮਾਨ ਤਾਰੇ ਚੰਦ ਸੂਰਜ ਪੀ ਸੀਸ ਨੇ ਵਾਉਂਦੇ ਨੇ ਮਛਕਛ ਸੰਸਾਰ ਸਮੁੰਦਰਾਂ ਦੇ ਓ ਪੀ ਰੱਬ ਦੇ ਜੀ ਕਹਾਉਂਦੇ ਨੇ ਕਾਦਰ ਯਾਰ ਮੀਆਂ ਜੰਗਲ ਜੂ ਬੇਲੇ ਸੱਬੇ ਰੱਬ ਦਾ ਬਿਰਦ ਕਮਾਉਂਦੇ ਨੇ 알파ਕਸ ਕੀ ਸਿਆਲ ਕੋਟ ਅੰਦਰ ਪੂਰਨ ਪੁੱਤ ਸਲਵਾਨ ਦੇ ਜਾ ਆਏ ਜਦੋਂ ਜੰਮਿਆ ਰਾਜੇ ਨੂੰ ਖਬਰ ਹੋਈ ਸੱਦ ਪੰਡਤਾਂ ਵੇਦ ਫੋਲਾ ਆਏ 12 ਵਰੇ ਨਾਰਾਜ ਆ ਮੂ ਲੱਗੀ ਦੇਖ ਪੰਡਤ ਆਏ ਫਰਮਾਇਆ ਏ ਕਾਦਰ ਯਾਰ ਮੀਆਂ ਪੂਰਨ ਭਗਤ ਤਾਈ ਉਸ ਵਕਤ ਪੋਰੇ ਵਿੱਚ ਪਾਇਆ ਏ ਬੇਬੇ ਦੇ ਉੱਤੇ ਜਿਵੇਂ ਲਿਖਿਆ ਸੀ ਤਿਵੇਂ ਪੰਡਤ ਆ ਆਖ ਸੁਣਾਏ ਦਿੱਤਾ ਪੂਰਨ ਇੱਕ ਹਨੇਰੋਂ ਨਿਕਲਿਆ ਸੀ ਦੂਜੀ ਕੋਠੜੀ ਦੇ ਵਿੱਚ ਪਾਏ ਦਿੱਤਾ ਸਭੋ ਗੋਲੀਆਂ ਬੰਦੀਆਂ ਦਾਈਆਂ ਨੂੰ 12 ਬਰਸ ਦਾ ਖਰਚ ਪਵਾਏ ਦਿੱਤਾ ਕਾਦਰ ਯਾਰਮੀਆ ਪੂਰਨ ਭਗਤ ਤਾਂ ਹੀ ਬਾਪ ਜਮਦਿਆਂ ਕੈਦ ਕਰਵਾਏ ਦਿੱਤਾ ਤੇ ਤਾਬਿਆ ਨਾਲ ਉਸਤਾਦ ਹੋਏ ਹੁਨਰ ਵਿਦਿਆ ਅਕਲ ਸਿਖਾਉਣੇ ਨੂੰ ਛਿਆਂ ਬਰਸਾਂ ਦਾ ਪੂਰਨ ਭਗਤ ਹੋਇਆ ਪੰਦੇ ਪੋਥੀਆਂ ਦੇਣ ਪੜਾਉਣੇ ਨੂੰ تیر ਅੰਦਾਜ਼ੀਆਂ ਹੱਥ ਕਾਂ ਮਾਣ ਦਿੰਦੇ ਦਸਣ ਵਰਜ ਸ਼ਾਂਤੀਰ ਚਲਾਉਣੇ ਨੂੰ ਗਾਦਰ ਯਾਰ ਜੁਵਾਨ ਜਾਂ ਹੋਇਆ ਪੂਰਨ ਦਮ ਦਮ ਲੋਟੇ ਬਾਹਰ ਆਵਣੇ ਨੂੰ ਸੇ ਸਾਹਬਤੀ ਵਿਦਿਆ ਸਿੱਖ ਕੇ ਜੀ 12 ਬਰਸ ਗੁਜ਼ਰੇ ਖਬਰਦਾਰ ਹੋਇਆ ਪੂਰਨ ਪੁੱਤਰ ਰਾਜੇ ਸਰਵੰਤਾਈ ਰੱਖ ਪੈੰਤੜੇ ਮਿਲਣ ਤਿਆਰ ਹੋਇਆ ਚੜੇ ਅਰਸ ਰਾਜੇ ਸਰਵੰਤਾਈ ਜੋ ਕਿ ਅੱਡੀਆਂ ਬੱਬਾਂ ਦੇ ਪਾਰ ਹੋਇਆ ਕਾਦਰ ਯਾਰ ਪੁੱਤਰ ਕਰਮਾ ਵਾਲਿਆਂ ਦੇ ਚੜੀ ਹਰਸ ਤੇ ਮਸਤ ਸੰਸਾਰ ਹੋਇਆ ਜੀਮ ਜਾਏ ਰਾਜੇ ਸਰਵਾਨ ਆਂਦੀ ਇੱਕ ਇਸਤਰੀ ਹੋਰ ਵੇ ਆਏ ਕੇ ਜੀ ਉਹਦੀ ਜਾਤ ਚਮਿਆਰੀ ਤੇ ਨਾ ਲੂਣਾ ਘਰ ਆਈ ਸੀ ਨਮ ਨਾਇਕੇ ਜੀ ਦੇਸੇ ਸੂਰਤ ਚੰਦ ਮਹਿਤਾਬ ਜੇ ਹੀ ਜਦੋਂ ਬੈਠਦੀ ਸੀ ਜ਼ੇਵਰ ਲਾਇ ਕੇ ਜੀ ਕਾਦਰ ਯਾਰ ਕੀ ਆਖ ਸੋਣਾ ਵਸਾਂਵੇਂ ਪੰਛੀ ਡਿੱਗ ਦੇ ਦਰਸ਼ਨ ਪਾਏ ਕੇ ਜੀ ਹੇ ਹਾਰ ਸ਼ਿੰਗਾਰ ਸਭ ਪੈਨ ਕੇ ਜੀ ਪੂਰਨ ਨਾਲ ਮਹੂਰਤਾ ਬਾਹਰ ਆਇਆ ਲਿਆ ਕੱਢ ਤਬੇਲਿਓਂ ਪੌਰ ਤਾਜ਼ੀ ਨਿਗਾ ਰੱਖ ਕੇ ਵਿੱਚ ਬਾਜ਼ਾਰ ਆਇਆ ਖੁਸ਼ੀ ਬਹੁਤ ਹੋਈ ਰਾਣੀ ਇਛਰਾਂ ਨੂੰ ਕਰ ਦੇਣ ਵਦਾਈ ਸੰਸਾਰ ਆਇਆ ਕਾਦਰ ਯਾਰ ਗੋਜ਼ਾਰ ਕੇ ਬਰਸ ਬਾਰਾਂ ਪੂਰਨ ਰਾਜਾ ਦੇ ਦਰਬਾਰ ਆਇਆ ਖੇ ਖੁਸ਼ੀ ਹੋਈ ਸਰਵਾਨ ਤਾਈ ਪੂਰਨ ਭਗਤ ਸਲਾਮ ਜਾਂ ਆਣ ਕੀਤਾ ਖੁਸ਼ੀ ਨਾਲ ਨਾਮ ẽ ਦਾ ਵਿੱਚ ਜਮੇ ਗਉਆਂ ਮਨਸਿਆਂ ਤੇ ਪੁੰਨ ਦਾਨ ਕੀਤਾ ਪੂਰਨ ਵਿੱਚ ਕ ਚਹਰੀ ਦੇ ਬੈਠ ਕੇ ਜੀ ਲੋਕਾਂ ਸਾਰਿਆਂ ਵੱਲ ਧਿਆਨ ਕੀਤਾ ਕਾਦਰ ਯਾਰ ਨਾ ਸੂਰਤ ਜਾਏ ਚੱਲੀ ਬੈਠ ਸਾਇਦ ਹੇਟ ਦੀਵਾਨ ਕੀਤਾ ਦਾਲ ਦਸ ਦਾ ਪੁੱਛਦਾ ਲਾਗੀਆਂ ਨੂੰ ਸਰਵਾਨ ਰਾਜਾ ਤਦੋਂ ਗੱਜ ਕੇ ਜੀ ਪੂਰਨ ਭਗਤ ਦਾ ਟੁੰਡਣਾ ਸਾਖ ਯਾਰੋ ਜਿੱਥੇ ਚੱਲ ਟੁਕੀਏ ਦੇ ਨੇ ਅੱਜ ਦੇ ਜੀ ਮੈਨੂੰ ਸਿੱਖਦਿਆਂ ਰੱਬ ਨੇ ਲਾਲ ਦਿੱਤਾ ਖੁਸ਼ੀ ਵੇਖ ਲਾਵਾ ਅੱਖੀ ਰੱਜ ਕੇ ਜੀ ਕਾਦਰ ਯਾਰ ਮੀਆਂ ਪੂਰਨ ਭਗਤ ਗੋ ਕਹਿੰਦਾ ਸੁਖਨ ਸੱਚਾ ਗੱਜ ਵੱਜ ਕੇ ਜੀ ਜ਼ਾਲ ਜ਼ਰਾ ਨਾ ਸੰਗਦਾ ਬਾਪ ਕੋਲੋਂ ਕਹਿੰਦਾ ਬਾਬਲਾ ਪੁੱਤ ਵਿਆਹ ਨਾਹੀ ਜਿਸ ਵਾਸਤੇ ਲੋਕ ਵਿਆਹ ਕਰਦੇ ਮੇਰੇ ਮਾਨ ਅਜੇ ਉਹ ਚਾਹ ਨਹੀਂ ਮੇਰਾ ਭੌਰ ਸਲਾਮ ਤੀਰ ਹੂ ਏਵੇਂ ਬਨ ਬੇੜੀਆਂ ਬਾਵਲਾ ਪਾ ਨਹੀਂ ਕਾਦਰ ਯਾਰੇ ਅੱਖੇ ਪੂਰਨ ਬਾਪ ਤਾਹੀ ਮੈਥੋਂ ਰੱਬ ਦਾ ਨਾਮ ਪੋਲਾ ਨਹੀਂ ਰੇ ਰੰਗ ਤਗਈਆਰ ਹੋਇਆ ਸੁਣ ਕੇ ਪੂਰਨ ਭਗਤ ਵੱਲੋਂ ਸਲਵਾਨ ਦਾਏ ਕੋਲੋਂ ਉਠਵ ਵਜ਼ੀਰ ਨੇ ਅਰਜ਼ ਕੀਤੀ ਅਜੇ ਕੀ ਰਾਜ ਆ ਜਾਣ ਦਾਏ ਜਦੋਂ ਹੋਗ ਜੋਂ ਆਣ ਕਰ ਲੈ ਜ ਆਪੇ ਤੈਥੋਂ ਬਾਰਾ ਫਿਕਰ ਵੇ ਆਣ ਦਾਏ ਕਾਦਰ ਯਾਰ ਵਜ਼ੀਰ ਦੇ ਲੱਗ ਆਖੇ ਰਾਜਾ ਫੇਰ ਖੁਸ਼ੀ ਅੰਦਰ ਆਉਂਦਾਏ